ਮੈਨੂੰ ਅੱਜ ਵੀ ਯਾਦ ਹੈ ਉਹ ਵੇਲਾ ਇੱਕ ਗਾਜੀ ਮਰਦ ਮੈਦਾਨ ਅੰਦਰ ਜਿਹਦਾ ਸਿਰ ਉੱਚਾ ਜਿਹਦੇ ਬੋਲ ਉੱਚੇ ਜਿਹੇ ਖੜਾ ਦਿਸਦਾ ਹੈ ਨੂਰਿਸ਼ਾਨ ਅੰਦਰ ਤੇ ਜ਼ੁਲਮ ਦੀ ਜਾਜਮਾ ਸਾਣ ਲਈ ਉਹਦੀ ਧਾਰ ਨੂੰ ਖੁੰਡਿਆ ਕਰਨ ਖਾਤਰ ਦੀਵਾ ਧਰਮ ਦਾ ਆਖਰੀ ਸਾਹ ਗਿਣਦਾ ਖੂਨ ਤੇਲ ਦੀ ਥਾਂ 'ਤੇ ਭਰਨ ਖਾਤਰ ਸਾਹਹੀਣ ਹਿੰਦ ਜਿਹੜੀ ਹੋ ਰਹੀ ਸੀ ਦੇਖ ਕੇ ਸਾਹ ਆਪਣਾ ਆਪਣੇ ਸਾਹ ਪਾ ਗਿਆ ਉਹ ਸਿਰ ਲੱਖਾਂ ਜੋਧੇ ਜਿਹੇ ਦੇ ਬਣ ਰਹੀ ਐਸਾ ਰਾਹ ਅਨੋਖਾ ਬਣਾ ਗਿਆ ਉਹ ਸਾਰੇ ਦੇਸ਼ ਨੂੰ ਠੰਡੜੀ ਵਾਹ ਆਵੇ ਬਣ ਰਹਿਮਤਾਂ ਦਾ ਬੱਦਲ ਵਸਿਆ ਉਹ ਬੁੱਢੀ ਹਾਸੇ ਮੌਜੂਦਾਂ ਦੇ ਰਹਿਣ ਸਦਾ ਮੌਤ ਵੇਖ ਕੇ ਸਾਹਮਣੇ ਹੱਸਿਆ ਉਹ ਸਿੱਖ ਸਾਹਮਣੇ ਜਦੋਂ ਸ਼ਹੀਦ ਕੀਤੇ ਭਾਣਾ ਮੰਨਿਆ ਮੂੰਹ ਨਾ ਬੋਲਿਆ ਉਹ ਭਾਵੇਂ ਲੱਖਾਂ ਡਰਾਬੇ ਔਰੰਗ ਦਿੱਤੇ ਰਿਹਾ ਸ਼ਾਂਤ ਅਤੇ ਮਨ ਨਾ ਡੋਲਿਆ ਉਹ ਜਿਸ ਤੋਂ ਲੱਖਾਂ ਪਤੰਗ ਸ਼ਹੀਦ ਹੋਏ ਐਸਾ ਦੀਵਾ ਸਤਿਗੁਰ ਜੀ ਬਾਲ ਗਏ ਬੂਟਾ ਧਰਮ ਦਾ ਸਦਾ ਹੀ ਦੇਖਦਾ ਰਹੇ ਸਿੰਜ ਖੂਨ ਆਪਣਾ ਉਹਨੂੰ ਪਾਲ ਦਿੰਦੇ।